ਵੀਡੀਓ ਸ਼ੁਰੂ ਹੋ ਗਿਆ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਜਿਹੜੇ ਨਵੇਂ ਹੋ ਅਤੇ ਪੁਰਾਣੇ ਨਵੇਂ ਸਾਰੇ ਕਰ ਲਿਓ ਕਮੈਂਟ। ਅਤੇ ਅੱਜ ਅਸੀਂ ਵੀਡੀਓ ਸ਼ੁਰੂ ਕਰਨ 'ਚ ਹੋ ਗਏ ਲੇਟ, ਅਤੇ ਵੀਡੀਓ ਸ਼ੁਰੂ ਕਰਨ ਦੇ ਵਿੱਚ ਵੱਜ ਗਿਆ ਸਮਝ ਲੈ 12:30। ਅਤੇ ਅੱਜ ਕੋਈ ਇੱਕ ਦੋ ਆ ਗਏ ਸੀ ਬੰਦੇ ਬੁੜੀਆਂ, ਤਾਂ ਫਿਰ ਅਸੀਂ ਗੱਲਾਂ ਮਾਰਦੇ ਰਹੇ ਇਕੱਠੇ ਹੋ ਕੇ। ਬਾਹਰ ਹੈ ਨਹੀਂ ਲੀੜੇ ਸੰਭਾਲਤੇ ਜਵਾਕਾਂ ਨੇ, ਤਾਂ ਵੀ ਕੂਲਰ ਕਾਲਰ ਚੱਲਦੇ ਰਹਿੰਦੇ ਦਿਨੇ, ਅਤੇ ਵੀਡੀਓ ਫਿਰ ਇਹੋ ਜਿਹਾ ਹੀ ਬਣਦਾ। ਅਤੇ ਹੁਣ ਮੈਂ ਬਣਾਉਣ ਜਾ ਰਹੀ ਹਾਂ ਰੈਸਪੀ। ਚਲੋ ਵੀ ਅੱਜ ਬਣਨ ਜਾ ਰਹੀ ਹੈ ਦੁਪਹਿਰ ਕੇ ਨਾਸ਼ਤੇ ਮੇਂ ਪਕੌੜੇ, ਲੂਣ ਮਿਰਚ ਹਲਦੀ ਅਤੇ ਬੇਸਣ ਅਤੇ ਚੁਟਕੀ ਭਰ ਆਹ ਜਿਹੜੀ ਉੱਤੇ ਡਲੀ ਦਿਸਦੀ ਹੈ ਇਹ ਮਿੱਠਾ ਸੋਡਾ, ਇਹਨਾਂ ਨੂੰ ਆਪਾਂ ਕਰ ਲੈਂਦੇ ਹਾਂ ਮਿਕਸ। ਇਹ ਹੈ ਬੀਬੀ ਦੀ ਰੈਸਪੀ, ਮੇਰੀ ਬੀਬੀ ਦੀ ਜਾਣੀ ਕਿ ਮੇਰੀ ਮਾਂ ਦੀ ਰੈਸਪੀ। ਬਸ ਭੈਣੇ ਜਦੋਂ ਮੈਂ ਵੀਡੀਓ ਬਣਾਉਣ ਲੱਗ ਜਾਂ ਤੂੰ ਭਾਂਡੇ ਖੜਕਾਉਣ ਲੱਗ ਜਾਂਦੀ ਹੈ ਉਹਦੇ। ਘੋਲ ਲੈਂਦੇ ਹਾਂ ਹੁਣ ਆਪਾਂ ਇਹਨੂੰ ਪਾਣੀ ਪਾ ਕੇ, ਫਿਰ ਆਪਾਂ ਥੋੜ੍ਹੀ ਜਿਹੀ ਦੇਰ ਵਾਸਤੇ ਇਹਨੂੰ ਰੱਖ ਦਿਆਂਗੇ ਰੈਸਟ 'ਤੇ। ਫਿਰ ਇਸ 'ਤੇ ਬੀਬੀ ਦੀ ਭਾਸ਼ਾ 'ਚ ਕਹੀਏ ਤਾਂ ਮਿੱਸੇ ਪਕੌੜੇ, ਮਿੱਸੇ ਪਕੌੜੇ ਬਣਨਗੇ। ਫਿਰ ਹੁਣ ਵੀ ਮੇਰਾ ਹੱਥ ਵਿਹਲਾ ਨਹੀਂ। ਰਿੰਕੂ 2 ਮਿੰਟ ਟਾਈਮ, ਆਪਾਂ ਇੱਕ ਬੰਦੇ ਦੀ ਹੈਲਪ ਚਾਹੀਦੀ ਹੈ। ਚੰਗੀ ਤਰ੍ਹਾਂ ਕਰਕੇ ਮਿਕਸ ਆਪਾਂ ਥੋੜ੍ਹੇ ਚਿਰ ਵਾਸਤੇ ਰੱਖ ਦਾਂਗੇ ਰੈਸਟ 'ਤੇ। ਜਿਵੇਂ ਕੜੀ ਦੀ ਬੜੀ ਬਣਾਉਂਦੇ ਆ ਨਾ ਉਵੇਂ ਹੀ ਹੈ ਸਮਝ ਲਓ। ਚਲੋ ਵੀ ਹੁਣ ਆਪਾਂ ਰਲਾ ਲਈਏ ਆਟਾ ਅਤੇ ਰੈਸਟ 'ਤੇ ਰੱਖ ਲਈਏ, ਅਤੇ ਉਸ ਤੋਂ ਬਾਅਦ ਤਲਣ ਲੱਗੇ ਦਿਖਾਉਂਗੇ। ਆਟਾ ਲਿਆ ਆਪਾਂ ਘੋਲ ਤਿਆਰ ਹੀ ਆ ਆਪਣੀਆਂ ਹਰੀਆਂ ਮਿਰਚਾਂ, ਦੁਪਹਿਰ ਦਾ ਨਾਸ਼ਤਾ ਬਣਾ ਦੇਂਗੇ। ਥੋੜ੍ਹਾ ਜਿਹਾ ਚਮਚ ਭਰ ਪਾਣੀ ਹੋਰ ਪਾਉਂਦੇ ਹਾਂ ਇਹਦੇ 'ਚ, ਉਵੇਂ ਤਾਂ ਇਹ ਜਦੋਂ ਨੂੰ ਆਪਾਂ ਬਣਾਵਾਂਗੇ ਉਦੋਂ ਨੂੰ ਹੋ ਜਾਣਗੇ ਸੈੱਟ। ਤਾਂ ਵੀ ਆਪਾਂ ਇਹਨੂੰ ਕਰ ਲਿਆ ਮਿਕਸ ਕਰਕੇ, ਅਤੇ ਆਪਾਂ ਇਹਨੂੰ ਦੇਵਾਂਗੇ ਢੱਕ। ਅਤੇ ਆਪਣੀ ਟਮਾਟੋ ਦੀ ਚਟਣੀ ਪਈ ਹੈ, ਖਾਏਂਗੇ ਪੀਏਂਗੇ ਐਸ਼ ਕਰੇਂਗੇ, ਹੋਰ ਕਿਆ। ਕੀ ਕਰੇ ਆ ਨਹੀਂ ਕੀ ਕਰੇ ਆ ਹੈ ਭਰਿਆ ਸੰਧੂਰ, ਹਜੇ ਪੜ੍ਹਨਾ ਲਿਖਣਾ ਹੈ ਬੇਬਲੀ ਬੇਬੂ ਨਾ ਪੁੱਤ ਪੂੰਜ ਦੇ ਪੂੰਜ।
ਰਿਫੜਾ ਪੂੰਜੀਏ ਬੇਬਲੀ ਪੂੰਜ ਰੋਡੀ ਪਾਲਦੀ ਸੰਦੂਰ ਪੂੰਜ ਪੂੰਜ ਬੇ ਮੂੰਹ ਕਰ ਇੱਧਰ ਤਾਂ ਤੇਰੀ ਗਿੱਚੀ ਗਿੱਚੀ ਦਿੰਦੀ ਹੈ ਮੂੰਹ ਕਰ ਲੋ ਵੀ ਹੋ ਗਿਆ ਤੇਲ ਗਰਮ ਹੁਣ ਬਣਨ ਜਾ ਰਹੀ ਹੈ ਪਕੌੜੇ ਹਰੀ ਮਿਰਚ ਪਾ ਕੇ ਅਤੇ ਬੀਬੀ ਦੇ ਕਹਿਣ ਤਰ੍ਹਾਂ ਇਹ ਹੈ ਮਿੱਠੇ ਗੁਲਗੁਲੇ ਮਿੱਠੇ ਨਹੀਂ ਮਿੱਸੇ ਵੀ ਇਸ ਚਮਚ ਨਾਲ ਇਹ ਸੂਤ ਨਹੀਂ ਆਉਂਦੇ ਤੁਹਾਨੂੰ ਇੱਕ ਪੂਰ ਕੱਢ ਕੇ ਦਿਖਾ ਦਿਆਂ ਫਿਰ ਉਸ ਤੋਂ ਬਾਅਦ ਦੂਜੇ ਚਮਚ ਨਾਲ ਕੱਢੂੰਗੀ ਛੋਟੇ ਨਾਲ ਤੁਸੀਂ ਵੀ ਬਈ ਐਵੇਂ ਤੁਰੰਤ ਬਣਾਇਓ ਖਾਇਓ ਕਈ ਵਾਰੀ ਸਾਡੇ ਜਵਾਕ ਹੈ ਜਿਹੜੇ ਸਬਜ਼ੀਆਂ ਪਸੰਦ ਨਹੀਂ ਕਰਦੇ ਅਤੇ ਸਾਡੇ ਬੀਬੀ ਇਹਨਾਂ ਨੂੰ ਕਹਿੰਦੀ ਹੈ ਮਿੱਸੇ ਗੁਲਗੁਲੇ ਅਸੀਂ ਬਣਾਏ ਅੱਜ ਮਿੱਸੇ ਗੁਲਗੁਲੇ ਆਪਾਂ ਅੱਜ ਕੱਲ੍ਹ ਵਾਲੇ ਪਕੌੜੇ ਕਹਿ ਦਿੰਦੇ ਹਾਂ ਅਤੇ ਜਿਹੜੇ ਪੁਰਾਣੇ ਬੰਦੇ ਸੀ ਉਹ ਮਿੱਸੇ ਗੁਲਗੁਲੇ ਕਹਿੰਦੇ ਸੀ ਲੈ ਵੀ ਆਹ ਪਕੌੜਿਆਂ ਦਾ ਇਹਨਾਂ ਦਾ ਆਹ ਸੁੱਖ ਹੈ ਤੇਲ 'ਚ ਪਾਉਂਦੇ ਜਾਓ ਅਤੇ ਨਾਲ ਦੀ ਨਾਲ ਹੀ ਪੱਕਦੇ ਜਾਂਦੇ ਆ ਅਤੇ ਆਪਣੇ ਪਈ ਆ ਟਮਾਟੋ ਅਤੇ ਚਟਣੀ ਅਤੇ ਆਪਾਂ ਉਹਦੇ ਨਾਲ ਖਾਵਾਂਗੇ ਤਾਂ ਦੇਖੋ ਬਣ ਕੇ ਹੋ ਗਏ ਤਿਆਰ ਅਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਪਾਵਾਂਗੇ ਪਾਣੀ 'ਚ ਚਮਚ ਪਿਓ ਕੇ ਇਹਨੂੰ ਐਂ ਪਾਇਆ ਕਰਾਂਗੇ ਆਹ ਦੇਖੋ ਚਮਚ ਇੱਕਦਮ ਸਾਫ ਮੈਂ ਚਮਚ ਇੱਕਦਮ ਸਾਫ ਪਾਣੀ 'ਚ ਭਿਉਂਤੇ ਬਿਨਾਂ ਪਾ ਤਾ ਅਸੀਂ ਭੁੱਲ ਕੇ ਗੰਦਾ ਕੋਈ ਨਹੀਂ ਗੰਦਾ ਪਾਣੀ ਖਾਂਦੇ ਹੁੰਦੇ ਕੌਲੀ ਜੀ ਚੰਗਾ ਪਾਣੀ ਖਾਂਦੇ ਹੁੰਦੇ ਪੀਂਦੇ ਹੁੰਦੇ ਮਨਾ ਪਾਣੀ ਪੂਣੀ ਠੰਡਾ ਕਰ ਲਾ ਉਹਨੇ ਇੱਕ ਵਾਰੀ ਸਾਬਣ ਨਾਲ ਸਮਾਰ ਕੇ ਹੋਰ ਜ਼ਿੰਦਗਾਨੀ ਦੁੱਖਾਂ 'ਚ ਪੈ ਗਈ ਹੈਲਪਰ ਹੈ ਨਹੀਂ ਕੋਈ ਆਹ ਦੇਖੋ ਤੁਹਾਨੂੰ ਮੈਂ ਪਕੌੜਾ ਤੋੜ ਕੇ ਦਿਖਾਵਾਂ ਵੇਖੋ ਕਿੰਨਾ ਵਧੀਆ ਪੱਕਿਆ ਅੰਦਰ ਤੁਰੰਤ ਬਣਾਓ ਖਾਓ ਮੌਜ ਕਰੋ ਵੀ ਹੁਣ ਆਪਾਂ ਸਾਰੇ ਬਣਾ ਲਈਏ ਫਿਰ ਤੁਹਾਨੂੰ ਇਹ ਪਕੌੜੇ ਦਿਖਾਵਾਂਗੇ ਅਤੇ ਬਸ ਆਟਾ ਇਹਦਾ ਮਸਲ ਕੇ 5-10 ਮਿੰਟ ਰੈਸਟ ਵਾਸਤੇ ਰੱਖ ਦਿਓ ਮਿੱਠਾ ਸੋਡਾ ਇਹ 'ਚ ਜਮ੍ਹਾਂ ਘੱਟ ਪਾਓ ਮਿੱਠਾ ਸੋਡਾ ਜ਼ਿਆਦਾ ਪਾ ਤਾ ਤਾਂ ਫਿਰ ਇਹ ਪੋਲੇ ਜਿਹੇ ਬਣ ਜਾਣਗੇ ਤਾਂ ਆਪਾਂ ਨੂੰ ਚਾਹੀਦੀ ਹੈ ਕੜਕ ਹੋ ਸਕੇ ਤਾਂ ਬੇਕਿੰਗ ਸੋਡਾ ਪਾਓ
ਪਰ ਆਪਣੇ ਕੋਲ ਇਸ ਵੇਲੇ ਮਿੱਠਾ ਸੋਡਾ ਹੀ ਸੀਗਾ, ਆਪਾਂ ਉਹ ਹੀ ਪਾ ਤਾ। ਤਵੀ ਥੋੜ੍ਹਾ ਜਿਹਾ ਤੇਲ ਪਾ ਕੇ ਜੋ ਕੜੀ ਦੀ ਬੜੀ ਸੇਕਦੇ ਆ ਨਾ, ਐਂ ਸੇਕਦੇ ਹਾਂ ਇਹਨਾਂ ਨੂੰ, ਕੱਢੀਏ ਇੱਕ ਵਾਰੀ ਸਾਰੇ, ਫਿਰ ਤੁਹਾਨੂੰ ਖਾਵਾਂਗੇ ਜਦੋਂ ਉਦੋਂ ਦਿਖਾਵਾਂਗੇ। ਚੱਲ ਹੁਣ ਚਲੋ ਵੀ ਹੋ ਗਏ ਤਿਆਰ ਬਣ ਕੇ, ਆਹ ਥੋੜ੍ਹੇ ਜਿਹੇ ਬਣੀ ਜਾਂਦੇ ਹੋਰ, ਅਤੇ ਆਹ ਦੇਖੋ ਤੁਹਾਨੂੰ ਦਿਖਾਈਏ, ਆਹ ਉਸ ਦੇ ਨਾਲ ਹੀ ਚਟਣੀ, ਕੁਛ ਟਮਾਟੋ ਕੁਛ ਚਟਣੀ ਰਲੇ ਵੇ, ਖਾਏਂਗੇ ਪੀਏਂਗੇ ਐਸ਼ ਕਰੇਂਗੇ ਔਰ ਕਿਆ। ਆ ਲਓ ਜੀ ਲਗਨਦੀਪ ਜੀ, ਖਾ ਕੇ ਦੇਖਿਓ, ਤੱਤਾ ਨਹੀਂ ਗਾ ਠੰਡਾ ਹੈ, ਫੜ ਲੈ ਫੜ ਲੈ ਸੂਤ ਕਰਕੇ, ਲਗਨਦੀਪ ਵੜ ਕੇ ਤੱਤਾ ਲੱਗਦਾ, ਚੱਲ ਠੰਡਾ ਕਰਕੇ ਖਾ ਲੈ। ਗਰਮੀ ਦਾ ਮਹੀਨਾ, ਕੂਲਰਾਂ ਵਗੈਰਾ ਦੀ ਆਵਾਜ਼ ਤਾਂ ਆ ਹੀ ਜਾਂਦੀ ਹੈ ਧੱਕੇ ਨਾਲ, ਅਤੇ ਆ ਵੀ ਆਪਣੀ ਚਟਣੀ ਫਟਣੀ ਖਾਏਂਗੇ ਪੀਏਂਗੇ ਐਸ਼ ਕਰੇਂਗੇ ਔਰ ਕਿਆ। ਮੰਮੀ ਬਣਾਉਂਦੀ ਹੈ ਜੂਸ ਮੇਰੇ ਵਾਸਤੇ, ਜਸ਼ਨ ਵਾਸਤੇ, ਲਗਨ ਵਾਸਤੇ, ਰੋਜ਼ ਹੀ ਇਸ ਵੇਲੇ ਜੂਸ ਬਣਾ ਕੇ ਪੀਂਦੀ ਹਾਂ ਵੀ, ਗਰਮੀ ਹੁੰਦੀ ਹੈ ਜ਼ਿਆਦਾ ਤਾਂ ਕੇਲਿਆਂ ਨਾਲ ਅਤੇ ਦੁੱਧ ਦਾ, ਦੁੱਧ ਪਾ ਇਹ ਵੀ ਇਹਨਾਂ ਜੂਸ ਬਣਾ ਕੇ ਪੀਂਦੇ ਹਾਂ। ਮੈਂਗੋ ਫਰੂਟੀ ਸਪੈਸ਼ਲ ਜੂਸ਼ੀ ਅਦਿੰਨੀ ਹੈ ਬਤ ਲਗਨੀ ਕਿੰਨੀ ਹੈ ਮੈਨੂੰ ਦੇ ਚੁੱਪ ਕਰਕੇ ਪੀ ਲੈ, ਮੇਰੇ ਅੱਗੇ ਅੜੀਆਂ ਛੜੀਆਂ ਨਹੀਂ ਚੱਲਦੀਆਂ, ਤੈਨੂੰ ਪਤਾ ਨਾ। ਤਿੰਨ ਦਿਨ ਪਹਿਲਾਂ ਪਾਣੀ ਆਇਆ ਸੀ ਤਾਂ ਵੀ ਕੁਛ ਨਾ ਕੁਛ ਖੇਤਾਂ ਕਰਿਆ ਸੀਗਾ ਇਹਨਾਂ ਨੇ, ਵੱਡੀ ਸਾਡੀ ਅੱਧਾ ਕਿਲੋ ਤੋਰੀ ਸੜਤੀ, ਆ ਰਹੀ ਇੱਕ ਲੱਗੀ, ਉਹ ਵੇਖ ਠੂਏ ਲੱਗੀ, ਆ ਵੇਖ ਮੇਰੇ ਹੱਥੋਂ ਨੀ ਵੇਖਦੀ ਨੀ, ਆ ਵੇਖ ਮੈਂ ਛੱਡ ਕੇ ਗਈ ਸੀ ਆ ਰਹੀ, ਦੇਖੀ ਪੱਤੇ ਦੇ ਓਲੇ ਹੋਈ ਇੱਕ ਉਹ ਛੋਟੀ ਹੈ ਉਹ ਤਾਂ ਹਜੇ ਐਡੀ ਕੀ ਉਹ ਹੈ, ਇਸ ਹਫ਼ਤੇ ਇੱਕ ਦੋ ਦੋ ਲੱਗੀਆਂ ਤਾਂ ਸਬਜ਼ੀ ਤਾਂ ਕੀ ਬਣਦੀ, ਪਿਛਲੀ ਵਾਰੀ ਵੀ ਲੱਗੀਆਂ ਸਾਡੇ ਨਿੰਮ ਤੇ ਚੜ ਗਈ, ਡੂਢ ਕਿਲੋ ਪੱਕੀ ਤੋੜੀਆਂ, ਮੈਂ ਇੱਧਰ ਆਈ ਨਹੀਂ ਗਰਮੀ ਸੀ ਬਾਹਲੀ, ਤੇ ਪਿਛਲੇ ਵਾਰੀ ਨਾ ਫਿਰ ਰਾਜੂ ਬਾਈ ਤੋੜ ਕੇ ਲੈ ਗਿਆ ਪੰਜ ਹੀ, ਉਹਨੇ ਇੱਕ ਮੁੰਡਾ ਚੜਾਇਆ, ਕੱਚੀਆਂ ਪੱਕੀਆਂ ਸਾਰੀਆਂ ਲੈ ਗਿਆ ਘਰੇ, ਬਣਾ ਕੇ ਵੀ ਕਰਾਂਗੇ ਜੀ, ਸੁੱਕੇ ਤੋੜਦੀ ਹੈ ਇੱਕ ਵਾਰੀ ਤਾਂ।
ਗਿੱਲੇ ਵੀ ਤੋੜ ਕੇ ਸੁਕਾਉਂਗੀ ਦੋ ਦਿਨ, ਇਹ ਫਿਰ ਐਵੇਂ ਖਰਾਬ ਹੀ ਹੋ ਜਾਣੀ, ਉਸ ਬੀਬੂ ਖਿਲਰ ਜਾਣਗੇ ਦੁਬਾਰੇ ਉੱਗਰ ਜਾਣਗੇ। ਇਹ ਉਹ ਬੂਟੇ ਆ ਵੀ ਮਾਤਾ ਦਾ ਜਗਰਾਤਾ ਕਰਾਇਆ ਸੀ, ਇਹ ਮਾਤਾ ਦੇ ਹਾਰ ਪਾਇਆ ਸੀ, ਇਹ ਉਹ ਫੁੱਲ ਹੈ, ਇਹ ਉਹ ਇੱਥੇ ਸਿੱਟਤੀ ਸੀ ਮਾਲਾ, ਮਾਲਾ ਤਾਂ ਪਾਤੀ ਸੀ ਉੱਥੇ ਤੂਫਾਲ ਮੱਗੀ 'ਚ, ਫਿਰ ਮੇਰੇ ਦਿਮਾਗ ਨੇ ਕੰਮ ਕਰਿਆ, ਫਿਰ ਮੈਂ ਦੇਖਿਆ ਤਾਂ ਉਹਦੇ ਵਿੱਚ ਥੋੜ੍ਹੇ ਜਿਹੇ ਫੁੱਲ ਹਜੇ ਸੀਗੇ ਸਾਫ ਦੇ, ਉਹ ਮੈਂ ਲਿਆ ਕੇ ਅਤੇ ਇੱਥੇ ਪਾ ਦੇ। ਉਹ ਵੀ ਮੰਮੀ ਕਰਦੀ ਹੈ ਕੂਲਰ ਸਾਫ, ਲੈ ਵੀ ਛੱਤ 'ਤੇ ਆ ਗਏ ਸੀ, ਕੂਲਰ ਦੇ ਵਿੱਚ ਗਾਰ ਬਣੀ ਖੜੀ ਸੀ, ਕੂਲਰ ਨੂੰ ਧੋਸ ਮਾਰ ਕੇ ਉੱਧਰ ਇੱਧਰ ਲਾ ਝੰਡਾ, ਉੱਥੇ ਰੱਸੀ ਰੱਸੀ ਇੱਥੇ ਪਈ ਸੀ ਨਾ, ਖੋਲੇ ਕਾ ਤੁਸੀਂ ਇਹਨੂੰ ਉਸੇ ਨਾਲ ਹੀ ਬੰਨ੍ਹ ਦਿਓ, ਉਹ ਪਿਆ ਨਾ ਆ ਥੱਲੇ ਰੱਸੀ ਜੀ ਹੈਗੀ ਜਿਹੜੀ ਇਸੇ ਨਾਲ ਹੀ ਬੰਨ੍ਹ ਦੇ, ਤੂੰ ਬੰਨ੍ਹ ਦੇ ਹੁਣ ਕੀ ਲਿਆਵੇ। ਲੈ ਵੀ ਚੱਲੇ ਹਾਂ ਆਪਾਂ ਥੱਲੇ, ਚੱਲਦਾ ਕੂਲਰ ਲੱਡੂ ਗੋਪਾਲ ਜੀ ਕੋਲ, ਉਹ ਬੈਠੇ ਲੱਡੂ ਗੋਪਾਲ ਜੀ ਕੁਰਸੀ 'ਤੇ। ਲਓ ਵੀ ਰਾਤ ਹੋ ਗਈ, ਰੋਟੀ ਪਾਣੀ ਖਾ ਲਿਆ, ਆ ਦੇਖੋ ਲੱਡੂ ਗੋਪਾਲ ਨੂੰ ਇਸ਼ਨਾਨ ਕਰਾਤਾ ਸ਼ਾਮ ਦਾ, ਅਸੀਂ ਸਾਰੇ ਨਹਾ ਧੋ ਲਏ ਅਤੇ ਲੱਡੂ ਗੋਪਾਲ ਨੂੰ ਵੀ ਨਵਾ ਲਏ, ਰੋਟੀ ਪਾਣੀ ਖਾ ਲਿਆ, ਅਤੇ ਅੱਜ ਮੈਨੂੰ ਸਾਰੇ ਦਿਨ ਦੀ ਹਿਚਕੀ ਆਉਂਦੀ ਹੈ, ਅਤੇ ਆ ਦੇਖੋ ਅੱਖਾਂ ਦੇ ਕਾਲੇ ਘੇਰੇ ਹੋਣ ਲੱਗ, ਕਿਉਂਕਿ ਨੀਂਦ ਨਹੀਂ ਆਉਂਦੀ। ਅਤੇ ਅੱਜ ਦੇ ਵੀਡੀਓ ਨੂੰ ਕਰਦੇ ਹਾਂ ਐਂਡ, ਲਾਈਕ ਸ਼ੇਅਰ ਕਮੈਂਟ, ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹੜੇ ਨਵੇਂ ਹੋ, ਅਤੇ ਪੁਰਾਣੇ ਨਵੇਂ ਸਾਰੇ ਕਰਿਓ ਕਮੈਂਟ ਅੱਜ ਦੀ ਮੰਨੀ। ਕੱਲ੍ਹ ਮਿਲਾਂਗੇ ਇੱਕ ਨਵੀਂ ਸੁਬਹ ਕੇ ਸਾਥ, ਇੱਕ ਨਵੀਂ ਵੀਡੀਓ ਮੇ, ਬਾਏ ਬਾਏ। ਨਵੀਂ ਵੀਡੀਓ ਮੇ ਵੀ ਅੱਜ ਮੈਨੂੰ ਸਾਰਾ ਦਿਨ ਦੀ ਹਿਚਕੀ ਆਈ ਜਾਂਦੀ ਹੈ, ਅਤੇ ਵਿੱਚ ਦੀ ਕੁਛ ਚਿਰ ਤਾਂ ਕੰਟਰੋਲ ਹੋ ਜਾਂਦੀ ਹੈ, ਫਿਰ ਇੰਨੀ ਆਉਂਦੀ ਹੈ ਹਿਚਕੀ ਕੀ ਕਹਿਣ ਦੀ ਗੱਲ। ਚਲੋ ਵੀ ਅੱਜ ਦੀ ਰਾਮ ਰਾਮ ਮੰਨਿਓ, ਬਾਏ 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 ਬਾਏ।